Have you and the others got away, sir? Well, question of getting away is only then if I am involved. I have not even been mentioned anywhere. You know, even a constable has not even visited me. Yeah, मैं आज भी चैलेंज करता हूँ. मैं पार्लियामेंट में ये कहा है. आज भी मेरे नाम की कोई एफआईआर दिखा दे, मैं राजनीति से इस्तीफा दे दूंगा. इतना इंसाफ है तो उनको बोलो जरा कोर्ट में मेरे अगेंस्ट जरा डाले ना केस कि मैं इनकी डिफेमेशन कर रहा हूँ. मैं दूंगा इनको जवाब. एक मिनट, पहले तीन बार इनके साथ ये एक मिनट बड़ी जरूरी बात है, मैं बताना चाहता हूँ. इसने बिठा के गुरुद्वारे में और एक दिल्ली की गंदी राजनीति के साथ करके जिन्होंने गंदा करा है उनको पनिशमेंट मिलनी चाहिए, उनको डेथ सेंटेंस मिलना चाहिए. जो जो उन्होंने किया हम एक्सपोज करने वाले हैं. मैं राजीव टंडन पंजाब प्रभारी शिवसेना से गवर्नर हाउस के माध्यम से पंजाब गवर्नर हाउस के माध्यम से मुख्यमंत्री प्रधानमंत्री जी को अपना एक रिज्यूम में अपना भेज रहा हूँ कि मैं राजीव टंडन इन जो देशद्रोही आतंकवादी हैं इनको फांसी पर लटकाने के लिए मैं जल्लाद बनने के लिए तैयार हूँ. मेरे को आप नौकरी पर रखिए, मेरे को एक पैसा नहीं चाहिए. मैं इस काम के लिए देश की सेवा करने के लिए हर समय तैयार हूँ. इंडिया ने थोड़ा किसी गवर्नमेंट ने किसी तरह भी खालिस्तान नहीं बना देना. पहला मैंने एक गल सो थोड़ा प्रॉब्लम की है. तुम कहते सिख गुलामी केड़ी गुलामी थोड़ा सिखा सारे मुल्क के पंजाबी दविंदर सिंह भुल्लर की फांसी की सजा माफ कराने की गुहार ला रहे हैं. हिंदू सुरक्षा जथेबंदी वालों फांसी की सजा बरकरार रखने की हिमायत की. पटियाला अतवाद का पुतला साड़ के जथेबंदी ने अतवादी कार्रवाई के खिलाफ अद्धा बखार. पटियाला में हमने आज ये जो मार्च निकाला आतंकवाद के खिलाफ आत्मघाती दस्ते अगर वो तैयार करने की बात करते हैं तो हिंदू सुरक्षा समिति दिल्ली जाकर सरकार से मांग कर रही है कि सरकार हेलीकॉप्टर और आरडीएक्स की हमें उपलब्ध कराए. आजाद कश्मीर के जितने आतंकवादी कैंप है हम उन्हें उड़ाने के लिए तैयार है. सुप्रीम कोर्ट ने एक आतंकवादी जोगिंदर पाल सिंह डुगर को फांसी की सजा जिसको दी थी उसने अपनी फांसी की सजा की माफी के लिए राष्ट्रपति से जो राष्ट्रपति जी माननीय राष्ट्रपति जो हिंदुस्तान के उन्होंने खारिज कर दिया हम उसका स्वागत करते हैं. क्योंकि जो लोग मुस्लिमों के कातिल हैं उनको फांसी. और तुम भी वीडियो जी देखी है गोगू राम जी की किस तरह वो लोग जिड़िया अपन धिया भैनों खुद झांजर पा के नचन भेजते सी गजनी के बाजार में व्यक्तियां रही जिन्हों कुड़ियां तुम छिड़ा छिड़ा के दतिया अज वो प्रोफेसर भुल्लर को फांसी के टंगण लई शरेआम वीडियो में कह रहे हैं एक बेकसूर नूं मारने लई. ਆਪਣੇ ਦੇਸ਼ ਤੋਂ ਮਰ ਕਿਉਂ ਅੱਕ ਗਿਆ ਪੁੱਤਰਾ? ਕੋਈ ਸਿਸਟਮ ਹੀ ਹੈ ਨਹੀਂ, ਨਾ ਕੋਈ ਰੂਲ ਨਾ ਰੈਗੂਲੇਸ਼ਨ. ਹਰ ਚੌਥੇ ਪਿੰਡ 'ਚ ਸਾਧ ਆ, ਹਰ ਪੰਜਵੇਂ ਪਿੰਡ 'ਚ ਡੇਰਾ. ਲੋਕਾਂ ਨੇ ਬੰਦਿਆਂ ਨੂੰ ਰੱਬ ਬਣਾਇਆ ਹੋਇਆ. ਅੱਜ ਤੁਸੀਂ ਗੁਲਾਮੀ ਦੇ ਅੰਦਰ ਇੰਨੇ ਪਿਸ ਗਏ ਹੋ ਕਿ ਉਹ ਗਜਨੀ ਦੇ ਬਾਜ਼ਾਰ ਤੁਹਾਡੀਆਂ ਧੀਆਂ ਭੈਣਾਂ ਦੇ ਬਣੇ ਹੋਏ ਨੇ. ਕਿਉਂਕਿ ਦਿੱਲੀ ਦੇ ਅੰਦਰ ਵਿਧਵਾ ਕਲੋਨੀ ਕੀ ਆ? ਤੁਹਾਡੀ ਕੌਮ ਦੀ ਆ. ਗਾਣੇ ਬੜੇ ਆਉਂਦੇ ਨੇ ਪੰਜਾਬੀ ਸ਼ੇਰ ਪੰਜਾਬੀ ਚੱਕ ਦਿਆਂਗੇ ਵੱਢ ਦਿਆਂਗੇ ਫੱਟ ਦਿਆਂਗੇ ਕੀ ਕਰ ਦਿਆਂਗੇ? ਪਤਾ ਕਦੇ ਨੀ ਹੋ ਸਕਦਾ.
ਅਸੀਂ ਕਿਹੜੇ ਦੇਸ਼ ਨੂੰ ਆਪਣਾ ਕਹੀਏ, ਕਿਹੜੇ ਦੇਸ਼ 'ਚੋਂ ਆਏ ਹਾਂ, ਕਿਹੜਾ ਦੇਸ਼ ਤੁਹਾਨੂੰ ਸਿੱਖ ਮੰਨਣ ਲਈ ਤਿਆਰ ਨਹੀਂ, ਜਿਹੜਾ ਤੁਹਾਨੂੰ ਕੇਸਾਧਾਰੀ ਹਿੰਦੂ ਕਹਿੰਦਾ, ਜਿਹਨੇ ਤੁਹਾਡਾ 30-40 ਹਜ਼ਾਰ ਦਾ ਕਤਲ ਕਰ ਦਿੱਤਾ ਵਿਦ ਪਲੈਨ ਜੈਨੋਸਾਈਡ, ਔਰ ਤੁਹਾਨੂੰ ਜੈਨੋਸਾਈਡ ਸ਼ਬਦ ਬੋਲਣ ਨਹੀਂ ਦਿੰਦਾ, 26 ਸਾਲ ਹੋ ਗਏ ਤੁਹਾਨੂੰ ਕੋਈ ਇਨਸਾਫ ਨਹੀਂ ਦਿੰਦਾ, ਇਸੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਆਉਂਦੀ। ਜੇ ਤੁਹਾਡਾ ਆਪਣਾ ਦੇਸ਼ ਹੋਵੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਜਿਹਨਾਂ ਕੋਲ ਪੋਲੀਟੀਕਲ ਪਾਵਰ ਆ, ਗੁਰੂ ਸਾਹਿਬ ਨੇ ਵੀ ਕਿਹਾ ਕਿ ਪੋਲੀਟੀਕਲ ਪਾਵਰ ਤੋਂ ਬਿਨਾਂ ਜਿਹੜੇ ਧਰਮ ਵੀ ਚੱਲਣੇ ਮੁਸ਼ਕਲ ਹੁੰਦੇ। ਸਹੀ ਗੱਲ ਇੱਥੋਂ ਇਸੇ ਦੋਨਾਂ ਕਿ ਸਾਡੇ ਮੁਲਕ 'ਚ ਧਾਰਮਿਕ ਗੱਲ ਕਰਨ ਦਾ ਵੀ ਕਿਸੇ ਨੂੰ ਰਾਈਟ ਨਹੀਂ, ਜੁਡੀਸ਼ਰੀ ਵੀ ਸੌਂ ਜਾਂਦੀ ਹੈ, ਲੀਡਰ ਲੋਕ ਵੀ ਸੌਂ ਜਾਂਦੇ, ਜਦਕਿ ਗਲਤ ਨੂੰ ਗਲਤ ਕਹਿਣਾ ਚਾਹੀਦਾ। ਪਤਾ ਤਾਂ ਤਾਲ ਲੱਗ ਰਿਹਾ, ਸੈਂਟਰ ਨਾਲ ਮੱਥਾ ਲਾਓ, ਪੰਜਾਬ ਸਰਕਾਰ ਨਾਲ ਮੱਥਾ ਲਾਓ, ਉਹ ਸਿੱਖਾਂ ਦੇ ਹਿੱਤਾਂ ਦੇ, ਪੰਜਾਬ ਦੇ ਹਿੱਤਾਂ ਦਾ ਘਾਣ ਕਰਨ ਲੱਗੀ ਹੈ, ਉਹਨਾਂ ਬਾਰੇ ਗੱਲ ਕਰੋ। 84 ਦੇ ਦੰਗਿਆਂ ਦੇ ਵਿੱਚ ਸਾਡੇ ਭਾਈ ਮਰੇ ਆ, ਉਹਨਾਂ ਬਾਰੇ ਵੀ ਤੁਸੀਂ ਗੱਲ ਕਰੋ। ਆਪਣੇ ਜ਼ਿਹਨ 'ਚ ਰੱਖਿਆ ਕਰੋ ਕਿ ਅਸੀਂ ਉਸ ਗੁਰੂ ਦੀ ਕੌਮ ਹੈ, ਜੇ ਸਾਨੂੰ ਕੋਈ ਸਰਦਾਰ ਬੰਦਾ, ਮੈਂ ਤਾਂ ਵਾਲ, ਮੇਰੀ ਮਜਬੂਰੀ ਹੈ, ਮੇਰਾ ਪੇਸ਼ਾ ਹੈ, ਜੇ ਕੋਈ ਪੱਗ ਵਾਲਾ ਬੰਦਾ ਸਰਦਾਰ ਪੁਲਿਸ ਮੁਲਾਜ਼ਮ ਹੈ, ਉਹ ਛੋਟਾ ਜਾਂ ਵੱਡਾ ਹੈ, ਜੇ ਤੁਹਾਨੂੰ ਇੱਕ ਵਾਰੀ ਕਹਿਤਾ ਬਾਈ ਬੈਠ ਜਾਓ ਤਾਂ ਬੈਠ ਜਾਓ, ਇੰਨਾ ਏਕਾ ਹੋਣਾ ਚਾਹੀਦਾ ਤਾਂ ਤੁਹਾਡਾ ਕੁਛ ਬਣੂਗਾ, ਨਹੀਂ ਤਾਂ ਪੰਜਾਬੀ 50 ਸਾਲ ਬਾਅਦ ਖਤਮ ਹੋ ਜਾਣੀ ਹੈ, ਬਹੁਤ ਅੱਛੇ ਨਹੀਂ ਰਹਿਣਾ। ਸੋ ਬੇਨਤੀ ਹੈ ਆਪਣੇ ਬੰਦਿਆਂ ਦੀ ਕਦਰ ਕਰੋ, ਤਾਂ ਹੀ ਅੱਜ ਦੇਖੋ ਹਿੰਦੀ ਕਿੱਥੇ ਚੱਲ ਗਈ, ਪੰਜਾਬੀ ਕਿੱਥੇ ਰਹਿ ਗਈ। ਹੁਣੇ ਤੁਸੀਂ ਸੋਚਣਾ ਕਿ ਗੁਰਦੁਆਰੇ ਕਿਹਨੇ ਢਾਏ ਨੇ, 425 ਗੁਰਦੁਆਰਾ ਸਾਹਿਬਾਨ ਇਕੱਲੇ ਦਿੱਲੀ ਕੈਪੀਟਲ ਦੇ ਅੰਦਰ ਢਾ ਦਿੱਤਾ ਗਿਆ, ਉਹਨਾਂ ਅੱਤਵਾਦੀਆਂ ਨੂੰ ਮਾਰਨ ਵਾਲਾ ਕੌਣ ਹੈ, ਉਹਨਾਂ ਅੱਤਵਾਦੀਆਂ ਨੂੰ ਸਜ਼ਾ ਦੇਣ ਵਾਲੇ ਕਿੱਥੇ ਨੇ, ਇਹਨਾਂ ਨੂੰ ਉਹ ਅੱਤਵਾਦੀ ਨਹੀਂ ਦੱਸਦੇ। 30-40 ਹਜ਼ਾਰ ਸਿੱਖਾਂ, ਮਸੂਮ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ 84 ਦੇ ਅੰਦਰ, 2-2.5 ਲੱਖ ਸਿੱਖਾਂ ਦਾ 84 ਤੋਂ ਲੈ ਕੇ 99, 92, 93, 94 ਤੱਕ ਕਤਲ ਕੀਤਾ ਗਿਆ, ਉਹ ਅੱਤਵਾਦੀ ਨਹੀਂ ਦੱਸਦੇ। ਤੇ ਬਾਕੀ ਜਿੱਥੋਂ ਤੱਕ ਗੱਲ ਬਾਈ ਬੱਬੂ ਮਾਨ ਦੀ ਆ, ਅਸੀਂ ਉਹਦੇ ਪੂਰੇ ਨਾਲ ਪੂਰੀ ਉਹਨੂੰ ਸਪੋਰਟ ਆ, ਉਹ ਇੱਕ ਇੱਦਾਂ ਦਾ ਬੰਦਾ ਜਿਹੜਾ ਕਿਸ ਤੋਂ ਡਰਦਾ ਨਹੀਂ, ਪੰਜਾਬ ਦੇ ਮਸਲਿਆਂ ਬਾਰੇ, ਪੰਜਾਬੀਆਂ ਬਾਰੇ, ਸਿੱਖਾਂ ਬਾਰੇ ਖੁੱਲ੍ਹ ਕੇ ਗੱਲ ਕਰਦਾ ਜਿਹੜੀ ਇਹ ਬਾਬੇ ਨਹੀਂ ਕਰ ਸਕਦਾ। ਸ਼ੌਕ ਨਾ ਕਿਸੇ ਨੂੰ ਪੁੱਛ ਕੇ ਗਾਇਆ, ਨਾ ਕਿਸੇ ਦੇ ਆਖੇ ਲੈਣਾ ਪਾਉਣੇ, ਨਾ ਕੱਟੀਆਂ, ਸੋ ਬਾਬਾ ਮਿਹਰ ਕਰੇ। ਅਕਾਲ ਪੁਰਖ ਨੇ ਜਦੋਂ ਸਾਡਾ ਧਰਮ ਸਜਿਆ ਤਾਂ ਬਾਬੇ ਨੇ ਵੀ ਕਿਹਾ ਸਤਿ ਸ਼੍ਰੀ ਅਕਾਲ, ਅਕਾਲ ਪੁਰਖ ਦੀ ਉਹ ਫੌਜ ਬਣਾਈ ਸੀ ਉਹਨਾਂ ਨੇ, ਸ਼ੇਰੇ ਪੰਜਾਬ ਦਾ ਰਾਜ ਵੀ ਅਕਾਲ ਪੁਰਖ ਦੀ ਉਹ ਫੌਜ ਵੱਜਦਾ ਸੀ। ਸੋ ਅਸੀਂ ਜਿੰਨੇ ਵੀ ਸਿੱਖ ਹੈ ਸਿਰਫ ਅਕਾਲ ਪੁਰਖ ਨੂੰ ਜਵਾਬ ਦੇ, ਵਿੱਚ ਵਿਚਾਲੇ ਕਿਸੇ ਨੂੰ ਖਾਲਸੇ ਦਾ ਨਾਂ ਹੈ ਜਿਹੜਾ ਅਫਗਾਨਿਸਤਾਨ ਤੱਕ ਗਿਆ ਸੀ, ਇੱਕੋ ਕੌਮ ਹੈ ਜਿਹਨੇ ਅਫਗਾਨ ਦੇ ਰਾਜ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਜਿਹਨੇ ਸੱਚੇ ਸਿੱਖ ਇੱਕ ਵਾਰੀ ਗੱਜ ਗਿਆ, ਵਾਹਿਗੁਰੂ ਜੀ ਕਾ ਖਾਲਸਾ। ਤੁਹਾਡਾ ਟਾਈਮ ਆ, ਕੋਈ ਗੱਲ ਨਹੀਂ, ਜਿਸ ਦਿਨ ਸਿੱਖ ਕੌਮ ਜਾਗ ਪਈ, ਜਿਸ ਦਿਨ ਅੱਜ ਦਾ ਨੌਜਵਾਨ ਜਾਗ ਪਿਆ, ਤੁਹਾਡੇ ਵਰਗਾ ਖੋਤੀ ਬਾਬਾ ਇੱਕ ਵੀ ਪੰਜਾਬ ਦੇ ਵਿੱਚ ਨਹੀਂ। ਜਿਹੜੇ ਆਪਣੇ ਸਿੰਘ ਸ਼ਹੀਦ ਸੂਰਵੀਰ ਹੋਏ ਆ ਉਹਨਾਂ ਬਾਰੇ ਸੋਚੋ। ਠੀਕ ਆ, ਪ੍ਰਚਾਰਕਾਂ ਨਾਲੇ ਕੌਮ ਹੁੰਦੀ ਆ, ਪਰ ਪ੍ਰਚਾਰਕ ਕੋਈ ਸੇਧ ਦੇਣੇ ਹੋਣੇ ਵਾਲੇ ਚਾਹੀਦੇ ਆ, ਸੰਤ ਬਾਬਾ ਭਿੰਡਰਾ ਸਿੰਘ ਵਾਲੇ ਹੁਣ ਵਰਗੇ ਹੋਣੇ ਚਾਹੀਦੇ ਆ। ਸਰ, ਆਪਣੇ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਡਾ ਚਰਨਰ ਪਹਿਲਾਂ ਇਹ ਬੇਨਤੀ ਕਰਨੀ ਹੈ ਵੀ ਆਪਾਂ ਗੁਲਾਮ ਹੈ, ਜਦੋਂ ਤੱਕ ਹਰ ਸਿੱਖ ਦੇ ਪੁੱਤਰ ਦੇ ਹਿਰਦੇ ਵਿੱਚ ਬਜ਼ੁਰਗ ਦੇ, ਮਾਤਾ ਦੇ, ਬੀਬੀਆਂ ਦੇ ਇਹ ਗੱਲ ਘਰ ਨਹੀਂ ਕਰ ਜਾਂਦੀ ਕਿ ਅਸੀਂ ਗੁਲਾਮ ਹੈ, ਜਿੰਨੀਆਂ ਮਰਜ਼ੀ ਤਾਰਾ ਮਾਰ ਲਈਏ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਨਹੀਂ ਰਾਜ ਮਿਲਣਾ ਅਤੇ ਨਾ ਗੁਲਾਮੀ ਕੋਲੋਂ ਲੈਣੀ ਹੈ। ਗੁਲਾਮੀ ਹਮੇਸ਼ਾ ਉਦੋਂ ਕੋਲੋਂ ਰਹਿੰਦੀ ਹੈ ਜਦੋਂ ਮਨੁੱਖ ਇਹ ਮਹਿਸੂਸ ਕਰ ਲਵੇ, ਅਹਿਸਾਸ ਕਰ ਲਵੇ ਕਿ ਮੈਂ ਗੁਲਾਮੀ ਦੀ ਜ਼ਿੰਦਗੀ ਨਾਲੋਂ ਮੌਤ ਨੂੰ ਪਸੰਦ ਕਰਦਾ, ਮੈਂ ਜ਼ਿੰਦਗੀ ਰੱਖਣੀ ਚੰਗੀ ਨਹੀਂ ਸਮਝਦਾ, ਉਦੋਂ ਗੁਲਾਮੀ ਕੋਲੋਂ ਰਹਿੰਦੀ ਨਹੀਂ ਤਾਂ ਨਹੀਂ ਰਹਿੰਦੀ।